हाँ जी, किदां जी सारे? सत श्री अकाल जी सारिआं नूं। आई होप तुसीं ठीक होवोगे सारे जणे। होर सुणाओ जी, चढ़दी कला? सवेर दा टाइम होया, सूरज दीआं किरनां सेकदे पए आ थोड़ा थोड़ा। अज ना सूरज थोड़ा, क्योंकि बदल होया। साडे इह बड़ा सिस्टम आ वी जे इक वारा बदल हो गया ते फिर बारिशां ने होई जाणीआं, ते जे धुप निकली ते इक दो दिन। इहदे इत्थे मौसम दा कोई पता नहीं लगदा किहड़े वाले बदल जाणा किहड़े वाले सही रहिणा। ठीक है जी, होर ठीक ठाक जी सारे? तो अज फिर मेरा ब्लॉग बनन तैयार हो गया। मैं वैसे सवेर का काफ़ी टाइम तो उठ गया, चाह चू पी ली सी। चाह पी के तो मैं बाद सब्जी धरन दाल जानी कि आपां धरी, आपां तां दाल खाण वाले आ बंदे आ, दालां दाल धरी सी मैं। तो मैं क्या चलो स्टार्टिंग ब्लॉग दी करदे आ, क्योंकि हजे सवेर का टाइम ही उदा होया। वैसे पिछे व्यू किड्डा वधिया हुंदा, क्योंकि इत्थे जिथे आप रहने इत्थे पुरानियां चीज़ां मशीनां वगैरह मशीनरी बहुत ज़्यादा खड़ी है ना, तो इस करके वो कबाड़ हो गई है, जंगाल लग गया। तुहानू पता भी वीडियो दे विच फिर जिहड़ी जंगाल लगी हुई चीज़ उहनू बहुत ही वधिया उहदा व्यू हुंदा। इस करके वेखो किड्डा वधिया व्यू पिछे आउण डिआ। आहा हा, क्या बातां ने। आ वेखो जी, एक तुहानू होर चीज़ विखाउणा। आ जिहड़ा बूटा है ना मेरे लागे, ये बूटा हैगा वा खरोटा दा। ये खरोट दा बूटा है। तो इधर जिहड़ा बूटा आ जिहड़ा, ये बूटा हैगा वा बदामां दा। बदामां दे बूटे नूं एक गल हैगी जे, पत्ते बाद चों लगदे हुंदे आ, पहलां इहनूं फुल पैंदे आ, वाइट कलर दे ना फुल आ जांदे। इत्ते फुल आ के फिर इहनूं पत्ते लगणे आ, फिर गर्मियां दे विच बदाम स्टार्टिंग होणे आ। स्टार्टिंग हो के फिर जाके जाने कि जदों सर्दियां अगलियां आनियाँ वा, आँदे आँदे तक इन्होंने पै जाना। उदा पैसे विखाउना, हजे भी बदाम लगे काफ़ी सारे। शायद तुहानू देखते हूँ, मैं तोड़ के विखाउना तुहानू एक। लो जी, मैं तुहानू तोड़ के विखाउण लगा बदाम। ये हाथ मेरा पहुँचना नहीं उदा, वैसे मैं उदा जूम करके विखा छड़ना तुहानू। ये आ वेखो, बदाम लगे ने। ये है कि बदाम, बदामा दा बूटा है ना, ता करके बदाम लगे आ। सो इत्थे अहीं काफ़ी सारे खाधे ने, अहीं दा ढेर लाया पिया खा खा के। आ वेखो, अहीं छकड़ां सुट सुट के हुण ढेर लाया पिया इत्थे। सो आ वेखो, एक बदाम हैगा सच थले डिगा। आ देखो जी, आ बदाम ही है। आ जांदी साडी फैक्टरी दी अज फिर गड्डी। बस इन्ना वाली वेखी जाईदा आपां ते। बदाम तुसीं वेख ही लिया होणा, ये है बदाम। ये बदामां दा बूटा है। तो उधर साढ़े खरोटां दा बूटा लगा है। इधर शायद होए खरोट एक अद्धा, वही विखाउणा तुहानू। इत्थे असी धनिया धुनिया लाने सी, वह काम खराब हो गया। पहला कुत्ते रखे सी, उन्होंने जाने कि फिर आ वेखो, जो आप इनू खोलना बिचू खरोट निकलने। ये हुण इस खरोट नूं, क्योंकि पानी दे विच रह के कीड़ा लग गया तां करके काला हो गया। उदा जदों स्टार्टिंग दे विच हुंदे आ सगुण नवें ये खरोटां दा बूटा, उदा वैसे हुण इहनूं कीड़ा लग गया बदाम सारे नूं, खरोट नूं सच। बदाम हजे इत्थे, वैसे आपां सब्जी ला ली दी आ गर्मियां दे विच। इत्थे सब्जी ला के ऐं वधिया सिस्टम ना, पर
ਇੱਥੇ ਇੱਕ ਸਿਸਟਮ ਹੈਗਾ, ਸਰਦੀਆਂ ਦੇ ਵਿੱਚ ਦਾਲਾਂ ਖਾਣੀਆਂ ਪੈਂਦੀਆਂ ਆਪਾਂ ਨੂੰ, ਅਤੇ ਗਰਮੀਆਂ 'ਚ ਸਬਜ਼ੀਆਂ। ਸਿਸਟਮ ਇਹ ਆ ਇੱਥੇ। ਪਰ ਇਹ ਚਲੋ ਇਹ ਵੀ ਫਿਰ ਵੀ ਚੰਗਾ, ਅਸੀਂ ਆਪਣੀ ਸਬਜ਼ੀ ਲਾ ਕੇ ਆਪ ਬੀਜ ਕੇ ਆਪ ਖਾ ਲਈਦੀ ਆ, ਵਧੀਆ ਸਗੋਂ। ਨਹੀਂ ਤਾਂ ਫਿਰ ਜਿਹੜਾ ਮਾਰਕੀਟ 'ਚ ਲਿਆਉਣਾ ਉਨਾ ਖਰਚਾ ਪਈ ਜਾਣਾ ਆਪਾਂ ਨੂੰ। ਠੀਕ ਹੈ ਜੀ, ਇਸ ਗੱਲ ਨੂੰ ਸਹੀ ਹੈ ਇੱਥੇ। ਬਾਕੀ ਤੁਸੀਂ ਦੱਸੋ ਵੀ ਮੈਂ ਕਿਹੜੇ ਦੇਸ਼ ਦੇ ਵਿੱਚ ਹਾਂ, ਕਿਹੜੀ ਜਗ੍ਹਾ ਰਹਿੰਦਾ, ਕਮੈਂਟ ਕਰਕੇ ਦੱਸੋ, ਉਹਦਾ ਫਿਰ ਤੁਹਾਨੂੰ ਰਿਪਲਾਈ ਦਿੱਤਾ ਜਾਵੇਗਾ। ਠੀਕ ਹੈ ਜੀ। ਸੋ ਹਾਂਜੀ ਦੋਸਤੋ, ਮੈਂ ਤੁਹਾਨੂੰ ਦੱਸਿਆ ਸੀ ਵੀ ਇੱਥੋਂ ਦੇ ਮੌਸਮ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਸਵੇਰੇ ਮਾੜੀ ਮਾੜੀ ਧੁੱਪ ਲੱਗੀ ਸੀ, ਤਾਂ ਦੇਖ ਲਓ ਹੁਣ ਬੱਦਲ। ਇਹ ਹੁਣ ਮੈਂ ਵੈਦਰ 'ਤੇ ਵੀ ਚੈੱਕ ਕੀਤਾ ਅਤੇ ਵੈਦਰ 'ਤੇ ਵੀ ਦੱਸਿਆ ਵਾ ਵੀ ਕੱਲ੍ਹ ਤੱਕ ਬੱਦਲ ਰਹੇਗਾ, ਪਰਸੋਂ ਬਾਰਿਸ਼ ਹੋਏਗੀ। ਠੀਕ ਹੈ ਜੀ, ਅਤੇ ਬਾਅਦ ਵਿੱਚ ਫਿਰ ਇਹਨਾਂ ਦਾ ਕੋਈ ਪਤਾ ਨਹੀਂ ਕਿਹੜਾ ਕਿੱਦਾਂ ਹੋ ਜੇ, ਮੌਸਮ ਦਾ ਕੋਈ ਭਰੋਸਾ ਨਹੀਂ। ਉਹ ਤੇਰਾ ਪਲਾ ਜਿਹਾ, ਹਾਹਾ, ਆਹ ਚੀਜ਼ ਤਾਂ ਵੇਖਣ ਵਾਲੀ ਆ। ਮੈਂ 2 ਮਿੰਟ 'ਚ ਤੁਹਾਨੂੰ ਚੀਜ਼ ਵਿਖਾਉਂਦਾ, 1 ਮਿੰਟ ਖੜ ਜਾਓ। ਦੇਖੋ ਜੀ, ਤੁਹਾਨੂੰ ਇੱਕ ਚੀਜ਼ ਵਿਖਾਉਣੀ ਸੀ ਜਿਵੇਂ 'ਚ ਮੈਂ, ਉਹ ਸਾਹਮਣੇ ਇਹ ਦੇਖੋ ਜੀ, ਸਾਹਮਣੇ ਪਹਾੜੀ 'ਤੇ ਧੁੱਪ ਲੱਗੀ ਆ ਅਤੇ ਕਿੰਨੀ ਹੈ ਲਿਸ਼ਕੰਡੀ ਆ। ਬਾਕੀ ਸਾਰੇ ਥਾਂ 'ਤੇ ਦੇਖੋ ਬੱਦਲੀ ਬੱਦਲ ਹੈ, ਸਿਰਫ ਉਨੀ ਕੁ ਜਗ੍ਹਾ 'ਤੇ ਹੀ ਧੁੱਪ ਦੇਖਦੀ ਪਈ ਆ। ਦੇਖੋ ਬਾਕੀ ਜਿੱਦਾਂ ਨੂੰ ਮਰਜ਼ੀ ਮਾਰ ਲਓ, ਚਾਰ ਚੁਫੇਰੇ ਬੱਦਲ ਹੀ ਬੱਦਲ। ਇੱਧਰ ਹੈਗਾ ਮੜਾ ਜਿਹਾ ਲੋਏ, ਕਿਸੇ ਦਿਨ ਅਸੀਂ ਪਹਾੜੀ ਦਾ ਵੀ ਟੂਰ ਕੱਢ ਕੇ ਆਉਂਦੇ ਹਾਂ, ਕਿਸੇ ਪਹਾੜੀ 'ਤੇ ਉੱਚੀ ਚੀਜ਼ 'ਤੇ ਜਾ ਕੇ ਉੱਥੇ ਵੀ ਵੀਡੀਓ ਬਣਾ ਕੇ ਆਵਾਂਗੇ ਜ਼ਰੂਰ। ਠੀਕ ਹੈ ਜੀ, ਅਤੇ ਬਾਕੀ ਮਿਲਾਂਗੇ। ਹੁਣ ਜਾ ਰਹੇ ਹਾਂ ਆਪਾਂ ਕੰਮ 'ਤੇ, ਟਾਈਮ ਹੋ ਗਿਆ ਕੰਮ ਦਾ ਵੀ, ਦਿਹਾੜੀ ਲਾਉਣੀ ਜ਼ਰੂਰੀ ਹੈ। ਵੈਸੇ ਅੱਜ ਮੈਂ ਦਿਹਾੜੀ ਲਾਉਣਾ ਨਹੀਂ ਹੀ ਚਾਹੁੰਦਾ ਹੈਗਾ, ਪਰ ਫਿਰ ਵੀ ਮੈਂ ਕਿਹਾ ਚਲੋ ਅੱਜ ਦੀ ਦਿਹਾੜੀ ਲਾ ਲਈਏ। ਤੁਹਾਨੂੰ ਇੱਕ ਚੀਜ਼ ਵਿਖਾਉਂਦਾ, ਗਲਤੀ ਕੋਈ ਹੋਰ ਕਰੇ ਜਾਂ ਜਾ ਕਿਸੇ ਹੋਰ ਨੂੰ ਭੁਗਤਣਾ ਪੈਂਦਾ, ਉਹ ਦੇਖ ਲਓ। ਦੇਖਿਆ ਗਲਤੀ ਕੀਤੀ ਕਿਸੇ ਨੇ, ਨਿਆਜਾ ਇਹਨੂੰ ਭੁਗਤਣਾ ਪੈਣ ਡਿਆ, ਕਿਉਂਕਿ ਉਹ ਕੋਈ ਡੀਜ਼ਲ ਲੈ ਕੇ ਆਇਆ ਸੀ ਗੱਡੀ ਦੇ ਵਿੱਚ, ਸਾਰਾ ਰੁੜ ਗਿਆ, ਸਾਫ਼ ਇਹਨੂੰ ਕਰਨਾ ਪੈਣ ਡਿਆ। ਗੱਡੀ ਚਲਾਈ ਕੋਈ ਹੋਰ, ਸਾਫ਼ ਕਿਸੇ ਹੋਰ ਨੂੰ ਕਰਨਾ ਪੈਂਦਾ। ਉਹਨੇ ਆਪਣੀ ਗਲਤੀ ਮੰਨੀ ਨਹੀਂ, ਹਾਲਾਂਕਿ ਸਾਰਿਆਂ ਨੇ ਵੇਖਿਆ ਵੀ ਹੈਗਾ ਵੀ ਡੀਜ਼ਲ ਲੈ ਕੇ ਇਹ ਆਇਆ, ਪਰ ਉਹ ਬੰਦਾ ਗਲਤੀ ਆਪਣੀ ਮੰਨਿਆ ਨਹੀਂ। ਆਹ ਹਾਲ ਹੁੰਦੇ ਨੇ ਇੱਥੇ, ਨਿਆਜਾ ਕਿਸੇ ਹੋਰ ਨੂੰ ਭੁਗਤਣਾ ਪੈਣ ਡਿਆ। ਨਾਲੇ ਤੁਹਾਨੂੰ ਕੁੱਕੜ ਵਿਖਾਉਂਦਾ ਆਪਣੇ ਫੈਕਟਰੀ ਦੇ, ਵੇਖੋ ਮੁਰਗੀਆਂ, ਕੁੱਕੜ, ਕੁੱਕੜੀਆਂ। ਇੱਥੇ ਇੱਕ ਵੱਡਾ ਵੀ ਹੈਗਾ, ਪਤਾ ਨਹੀਂ ਕਿੱਧਰ ਚਲ ਗਿਆ ਮੇਨ ਬੰਦਾ ਇਹਨਾਂ ਦਾ। ਇੱਕ ਚੀਜ਼ ਹੈਗੀ ਆ ਬੱਕਰੀ, ਘੋੜਾ ਅਤੇ ਕੁੱਕੜ, ਜਿੰਨੀ ਮਰਜ਼ੀ ਇਹਨਾਂ ਨੂੰ ਖੁਰਾਕ ਪਾ ਦਈਏ ਨਾ, ਇਹ ਨਹੀਂ ਰੱਜਦੇ ਹੈਗੇ। ਪਹਾੜੀ ਇਲਾਕਾ, ਸ਼ੁਕਰ ਆ ਧੁੱਪ ਵੀ ਨਿਕਲ ਲੱਗੀ, ਨਿਕਲ ਜਾਏ ਤਾਂ ਚੰਗੀ ਗੱਲ ਆ। ਇੰਨੀ ਕੱਖ ਕੇ ਦਾਣੇ ਕਿੰਨੀ ਘਰੀ ਤੁਹਾਨੂੰ ਪਾਈਏ, ਇੱਕ ਪਾ ਦੇ ਦਿੱਤੇ ਅੱਗੇ ਬੰਦਿਆਂ ਨੇ ਤੁਹਾਨੂੰ ਦਾਣੇ। ਜਿਹੜੇ ਆ ਵਾ ਇਹ ਦੇਸੀ ਨੇ, ਜਿਹੜੇ ਆ ਕਾਲੇ ਰੰਗ ਦੇ ਨੇ, ਬਾਕੀ ਆਹ ਜਿਹੜੀ ਮੇਨ ਇਹ ਦੂਜੀ ਆ ਨਸਲ, ਜਿਹਨੂੰ ਬਲੈਡਰ ਕਹਿੰਦੇ ਉਹ ਚੀਜ਼ ਹੈ। ਆਪਣੇ ਬਲੈਡਰ ਜਿਹੜੇ ਹੁੰਦੇ ਉਹ ਵਾਈਟ ਕਲਰ 'ਚ ਹੁੰਦੇ ਨੇ, ਪਰ ਇੱਥੇ ਆਹ ਕਲਰ ਇੱਥੇ ਵਾਈਟ ਤੁਹਾਨੂੰ ਕੁੱਕੜ ਦੇਖਣ ਨੂੰ ਬਹੁਤ ਜ਼ਿਆਦਾ ਘੱਟ ਮਿਲਣਗੇ, ਜਿਹੜੇ ਚਿੱਟੇ ਰੰਗ ਦੇ ਹੁੰਦੇ ਨੇ ਖਾਸ ਕਰਕੇ ਇਸ ਰੰਗ 'ਚ ਹੀ ਮਿਲਣਗੇ। ਇਹ ਲੜਾਕੂ ਕੁੱਕੜ ਵੀ ਹੈਗਾ, ਪਤਾ ਨਹੀਂ ਕਿੱਧਰ ਆ। ਕਿਸੇ ਦਿਨ ਮੈਂ ਤੁਹਾਨੂੰ ਪਾਵਾਂਗਾ ਵੀਡੀਓ ਉਹ ਵੀ ਕੁੱਕੜਾਂ ਦੀ ਲੜਨ ਦੀ, ਕਿਉਂਕਿ ਉਹ ਵੀ ਵੀਡੀਓ ਹੈਗੀ ਆ, ਆਪਾਂ ਕਿਸੇ ਦਿਨ ਬਲੌਗ ਦੇ ਵਿੱਚ ਉਹ ਵੀ ਪਾਵਾਂਗੇ, ਜਾਂ ਕਿਸੇ ਦਿਨ ਉੱਥੇ ਜਾਵਾਂਗੇ, ਉੱਥੇ ਜੇ ਕੁੱਕੜ ਲੜਾਉਣਗੇ ਉਦੋਂ ਮੈਂ ਤੁਹਾਨੂੰ ਦਿਖਾਵਾਂਗਾ ਚੀਜ਼ ਉਹ।
ਹਾਂਜੀ ਮੌਲਵੀ ਸਾਹਿਬ ਕਿਵੇਂ ਹੋ? ਠੀਕ ਠਾਕ ਠੀਕ ਠਾਕ ਜਨਾਬ, ਤੁਸੀਂ ਸੁਣਾਓ? ਹੋ ਗਈਆਂ ਕੰਮ ਤੋਂ ਛੁੱਟੀਆਂ ਹੈ, ਕੀ ਕਰੀਏ ਫਿਰ ਹੁਣ? ਤਿਆਰੀ ਫੜ ਲਈਏ, ਹਾਂ ਹੁਣ ਨਹਾਈਏ ਧੋਈਏ ਰੋਟੀ ਪਾਣੀ ਖਾਈਏ ਤੇ ਸੋਈਏ। ਸੋਈਏ। ਰਣਜੀਤ ਬਾਵੇ ਦਾ ਗਾਣਾ ਸੁਣਿਆ? ਕਿਹੜਾ? ਕੰਮ ਤੋਂ ਆਇਆ ਕੰਮ ਤੇ ਚੱਲਾਂ, ਇਹੋ ਹਾਲ ਪਰਦੇਸੀਆਂ ਦਾ। ਕਿਉਂ ਵੀ ਇਹੀ ਗੱਲ ਹੈ, ਸਹੀ ਹੈ, ਕੋਈ ਸ਼ੱਕ ਨਹੀਂ। ਤੇ ਆਪਣੇ ਮੌਲਵੀ ਸਾਹਿਬ ਹੁਣਾਂ ਨੇ ਵੀ ਬਣਾਇਆ ਵਾ ਯੂਟਿਊਬ ਚੈਨਲ, ਤੇ ਉਹਨਾਂ ਨੂੰ ਵੀ ਸਬਸਕ੍ਰਾਈਬ ਕਰਨਾ, ਕਿਉਂਕਿ ਮੈਂ ਪਾਵਾਂਗਾ ਉਹਨਾਂ ਦਾ ਵੀ ਲਿੰਕ ਆਪਣੇ ਇਹਦੇ ਇਸ ਵੀਡੀਓ ਦੇ ਵਿੱਚ, ਤੇ ਜ਼ਰੂਰ ਲਾਈਕ ਤੇ ਕਮੈਂਟ ਤੇ ਸਬਸਕ੍ਰਾਈਬ ਕਰਨਾ। ਕਿੱਦਾਂ ਮੌਲਵੀ ਜਨਾਬ, ਸਾਡੇ ਚੈਨਲ ਨੂੰ ਪ੍ਰਮੋਟ ਕਰੋ। ਗੱਡੀ ਚੱਲਣੀ ਆ। ਕਿਉਂ ਮੌਲਵੀ ਸਾਹਿਬ, ਨਾਲੇ ਪਰਦੇਸੀਆਂ ਦੇ ਹਾਲ ਚਾਲ ਦੱਸਿਆ ਕਰਨੇ ਵੀ ਕੀ ਸਾਰੇ ਭਾਈ ਜੀ ਠੀਵੇ ਦੇ ਬਾਰੇ ਮਾਲੂਮ ਚਾਹੀਦੇ ਹੋਵੇ, ਯੂਨਾਨ ਦੇ ਬਾਰੇ ਚਾਹੀਦੇ ਹੋਵੇ, ਉਹ ਵੀ ਦੱਸਾਂਗਾ ਨਾ। ਮੌਲਵੀ ਸਾਹਿਬ ਮੈਂ ਆਪਣੇ ਬਲੌਗ ਦੇ ਵਿੱਚ ਸਾਰਿਆਂ ਨੂੰ ਕਿਹਾ ਵੀ ਮੈਨੂੰ ਦੱਸੋਗੇ ਵੀ ਮੈਂ ਕਮੈਂਟ ਕਰਕੇ ਦੱਸੋ ਮੈਂ ਕਿਹੜੇ ਦੇਸ਼ ਦੇ ਵਿੱਚ ਰਹਿੰਦਾ, ਤੇ ਫਿਰ ਮੈਂ ਤੁਹਾਨੂੰ ਅੱਗੋਂ ਦੱਸਾਂਗਾ ਭਾਈ ਦੀ ਇਨਫੋਰਮੇਸ਼ਨ, ਰਹਿਣ ਸਹਿਣ ਕਿੱਦਾਂ ਦਾ। ਉਹ ਹਜੇ ਮੈਂ ਫਿਲਹਾਲ ਤਾਂ ਦੱਸਿਆ ਨਹੀਂ। ਚਲੋ ਪਾਕਿਸਤਾਨ ਵਾਲਿਆਂ ਨੂੰ ਤਾਂ ਪਤਾ ਵਾ ਜਨਾਨ ਕੀ ਚੀਜ਼ ਹੈ, ਪਰ ਇੰਡੀਆ ਵਾਲਿਆਂ ਨੂੰ ਬਹੁਤ ਘੱਟ ਹੈ ਜੇ ਪਤਾ। ਠੀਕ ਹੈ, ਇੰਡੀਆ ਵਾਲਿਆਂ ਨੂੰ ਬਹੁਤ ਘੱਟ ਪਤਾ, ਹਜੇ ਕੋਈ ਚੱਕਰ ਨਹੀਂ ਆ। ਉਹ ਜੇ ਕੋਈ ਕਮੈਂਟ ਕਰਕੇ ਕਹੇਗਾ ਵੀ ਹਾਂਜੀ ਦੱਸੋ ਵੀ ਕੀ ਕਿਹੜੇ ਦੇਸ਼ ਰਹਿੰਦੇ ਹੋ, ਦੱਸਣ ਦੇ ਦੱਸੋਗੇ ਤਾਂ ਫਿਰ ਆਪਾਂ ਕਰਨੇ ਚਾਹੀਦੇ ਥੱਲੇ। ਹਾਂ ਜ਼ਰੂਰ ਆ, ਠੀਕ ਹੈ ਜੀ, ਕਰਕੇ ਪੁੱਛਣਾ ਚਾਹੀਦਾ, ਤਾਂ ਹੀ ਪਤਾ ਲੱਗਣਾ ਚੈਨਲ ਚੱਲਦਾ ਪਿਆ। ਬਸ ਬਸ ਹੈ, ਬਾਕੀ ਚਲੋ ਸਹੀ ਹੈ ਜੀ। ਆਪਾਂ ਚੱਲੇ ਹੁਣ ਨਹਾਉਣ ਧੋਣ ਲੱਗੇ ਹਾਂ, ਅਤੇ ਨਹਾ ਧਾ ਕੇ ਰੋਟੀ ਖਾ ਕੇ ਸੌਣਾ। ਇਹ ਮੌਲਵੀ ਸਾਹਿਬ ਇੱਥੇ ਫੈਕਟਰੀ 'ਚ ਰਹਿੰਦੇ ਆ ਆਪਣਾ, ਥੋੜ੍ਹਾ ਜਿਹਾ ਤੁਹਾਨੂੰ ਦੱਸਿਆ ਵੀ ਥੋੜ੍ਹਾ ਜਿਹਾ ਘਰ ਨੇੜੇ ਹੀ ਆ, ਉੱਥੇ ਹੀ ਰਹੀਦਾ। ਇਹ ਸਾਡੇ ਗੁਆਂਢੀ ਵੀ ਆ, ਗੁਆਂਢੀ ਹੈ, ਇੰਡੀਆ ਪਾਕਿਸਤਾਨ ਤੋਂ ਵੀ, ਅਤੇ ਇੱਥੇ ਵੀ ਅਤੇ ਸੇਮ ਉੱਦਾਂ ਉਹ ਹੀ ਹਾਲ ਆ ਜੀ। ਸੋਮਵਾਰ ਨੂੰ ਸਾਡੇ ਬਰਫ਼ ਦਾ ਸੀਨ ਹੈ, ਕੋਈ ਨਜ਼ਾਰਾ ਆਇਆ ਤਾਂ ਨਜ਼ਾਰਾ ਨਜ਼ਾਰਾ ਵੀ ਵਿਖਾਵਾਂਗੇ ਬਰਫ਼ ਦਾ। ਹਾਂਜੀ ਜ਼ਰੂਰ ਜੀ। ਤਾਂ ਦੂਜੀ ਗੱਲ ਸੇਮ ਆ, ਇਹ ਮੈਂ ਗੱਲ ਕਰਨ ਲੱਗਾ ਹਾਂ ਵੀ ਜਿੱਦਾਂ ਆਪਣੇ ਲਹਿੰਦੇ ਪਾਸੇ ਹੈਗਾ ਵਾ ਪਾਕਿਸਤਾਨ ਅਤੇ ਚੜ੍ਹਦੇ ਬੰਨੇ ਇੰਡੀਆ ਵਾ, ਇੱਦਾਂ ਹੀ ਸਾਡੇ ਆ ਜਿੱਦਾਂ ਚੜ੍ਹਦੇ ਬੰਨੇ ਆਪਾਂ ਇੰਡੀਆ ਰਹਿੰਦੇ ਹਾਂ ਅਤੇ ਲਹਿੰਦੇ ਪਾਸੇ ਆਪਾਂ ਰਹਿੰਦੇ ਹਾਂ, ਇਹ ਪਾਕਿਸਤਾਨੀ ਰਹਿੰਦੇ ਨੇ। ਸਹੀ ਹੈ ਜੀ। ਬਾਕੀ ਇਹ ਆਪਣੇ ਮਿੱਤਰ ਬਹੁਤ ਸੱਜਣ ਪਿਆਰੇ ਆਪਣਾ ਤੇ ਬੜਾ ਕਰਦੇ, ਅਸੀਂ ਇਹਨਾਂ ਦਾ ਬਹੁਤ ਕਰਦੇ, ਭਰਾਵਾਂ ਰਹੀਦਾ। ਕਿਉਂ? ਇਹੀ ਗੱਲ ਹੈ। ਸਹੀ ਹੈ ਜੀ। ਅਤੇ ਕਦੇ ਅਸੀਂ ਇਹਨਾਂ ਦੇ ਚੁੱਲ੍ਹੇ ਹੋਈਦਾ, ਕਦੀ ਇਹ ਸਾਡੇ ਚੁੱਲ੍ਹੇ ਹੁੰਦੇ ਆ। ਸਹੀ ਹੈ ਜੀ। ਚਲੋ ਸਹੀ ਹੈ ਜੀ, ਮਿਲਦੇ ਹਾਂ ਫਿਰ। ਓਕੇ ਜੀ, ਬਾਏ।